आधे शीघ्र ग्रंथसम माता के पवित्र चरणों को हम इस उपस्थित हो गए आज इस सुभागी कड़ी का लाहा प्राप्त करे गुरु साथ संग जी और गुरु चरणों में सिर झुकाओ ते गत के आपो सतनाम श्री वाह एक बार फिर उच्चारण करो जी सतनाम श्री वाह एक बार फिर उच्चारण करो जी सतनाम श्री वाह आज गणेश मैराथन लिखे मैराथन लिखे जगुरु सगुरु रविदास महाराज जी के पवित्र नाम पे संगता वालों बहुत ही सुंदर प्रसाद करके गुरु दरबार सजाया गया है और आज गुरु दरबार दे विच मेरा सो समूह आज सत्संग बोला जो महान तो श्री धीरे दर्शी संदर्शी तत्व वेदा महान परोपकारी पंद्रह सभा पिपला जी महाराज पंद्रह साधु स्वामी सोमनाथ जी महाराज पंद्रह साधु स्वामी करीदास जी महाराज पंद्रह साधु स्वामी बीरदास जी महाराज महान महापुरुष का स्थान है जिथे निर्जन वन विच साधु स्वामी सोमनाथ जी महाराज सच्चे पातशाही का सिमरन कर रहे सन ते जिथे कंतन साहिब श्री गुरु ग्रंथ साहिब जी की संथ्या दे के बच्चे और बच्चियों को कंतन साहिब श्री गुरु ग्रंथ साहिब महाराज जी का अध्ययन करवाया जा रहा है इलाके के बहुत सारे इलाके तो बच्चे लड़कियां लड़के बोले स्वामी सोमनाथ महाराज जी के पास पंथ साहिब श्री गुरु ग्रंथ साहिब महाराज जी का अध्ययन करने वास्ते आंदे सन और उन्होंने पासों पंथ साहिब श्री गुरु ग्रंथ साहिब महाराज जी का अध्ययन करके पाठ सिद्धि और सगुरु जी की पवित्र वाणी दे विच जो कुछ बहुत पेर संगुरां ने फरमाया है उसनों समझ के अपने जीवन को व्यंत संता ने आज तक सफल बनाया उस देर के संचालक जिन्होंने बचपन तो नन्ही अवस्था तो तकरीबन 7-8 साल की उम्र तो संगरां दे चरणां कला विच आके संगरां दी सेवा करन दा संता दी सेवा करन दा हर रोज संगरां दे अमृत में उपदेश सुनन दा और प्रभु बंदगी करके अपने जीवन को सफल बनाउन दा सुहाग प्राप्त होया और आज जो डेरा सिंह सरोंदा जी सचखंड बल्लां दे संचालक रूप विच सेवावां निभा रहे ने जो श्री गुरु लाल जन्मस्थान मंदा सिंह गर्दनपुर वाराणसी ट्रस्ट दे चेयरमैन हन गुरु प्यारी साहिब संगत जी डेरा सिंह सरोंदा जी सचखंड बल्लां दे महान महापुरशां ने जे संसार विच आके कुछ कीता है और ओ कुछ कीता जेड़ा सदियां विच किसे ने नहीं जेड़ा सदियां विच किसे दा ध्यान ही नहीं आया किसे ने सोचा ही नहीं ਜਿਹੜਾ ਬਹੁਤ ਜ਼ਰੂਰੀ ਸੀ ਉਹ ਕਾਰ ਡੇਰਾ ਸਿੰਘ ਸਰੋਂਦਾ ਜੀ ਸਤਖੰਡ ਬੱਲਾ ਦੇ ਮਹਾਂਪੁਰਸ਼ਾਂ ਨੇ ਕੀਤਾ ਇਸੇ ਕਰਕੇ ਸੰਤਾਂ ਉਹਨਾਂ ਨੂੰ ਯਾਦ ਕਰਦੀਆਂ ਨੇ ਇਸੇ ਕਰਕੇ ਸੰਤਾਂ ਉਹਨਾਂ ਨੂੰ ਪਿਆਰ ਕਰਦੀਆਂ ਨੇ ਕਿਹੜਾ ਕਾਰ ਸੰਤਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕੋਈ ਬਾਣੀ ਨੂੰ ਅਸੀਂ ਕੀ ਕਹਿੰਦੇ ਹਾਂ ਤੁਰਕੀ ਬਾਣੀ ਆਈ ਤਿੰਨ ਸਗਲੀ ਫਿਰ ਬੋਲੋ ਜੀ ਤਿੰਨ ਸਗਲੀ ਦਿਆਲ ਪੁਰਖ ਮਿਹਰਬਾਨਾ ਹਾਂਜੀ गुरबाणी कहे सेवक का मान है पर तक गुरु दे सारे गुरु प्रेमियों ਅੱਜ ਅਸੀਂ ਸਤਿਗੁਰਾਂ ਦੇ ਚਰਨਾਂ ਵਿੱਚ ਆਏ ਹਾਂ ਅੱਜ ਅਸੀਂ ਸਤਿਗੁਰਾਂ ਦੇ ਦਰਬਾਰ ਵਿੱਚ ਬੈਠੇ ਹਾਂ ਤੇ ਸਤਿਗੁਰਾਂ ਦੇ ਦਰਬਾਰ ਦੇ ਵਿੱਚ ਅਸੀਂ ਸਤਿਗੁਰਾਂ ਦੇ ਅੰਮ੍ਰਿਤਮਈ ਉਪਦੇਸ਼ ਕੇਵਲ ਸੁਣਨ ਵਾਸਤੇ ਨਹੀਂ ਆਏ ਕੇਵਲ ਪੜ੍ਹਨ ਵਾਸਤੇ ਨਹੀਂ ਆਏ ਜੋ ਕੁਛ ਸਤਿਗੁਰਾਂ ਨੇ ਇਸ ਬਾਣੀ ਦੇ ਰਾਹੀਂ ਕਿਹਾ ਉਸ ਨੂੰ ਆਪਣੀ ਜ਼ਿੰਦਗੀ ਵਿੱਚ ਗ੍ਰਹਿਣ ਕਰਕੇ ਉਸ ਦੇ ਅਨੁਸਾਰ ਚੱਲ ਕੇ ਆਪਣੀ ਜ਼ਿੰਦਗੀ ਨੂੰ ਸਫਲ ਬਣਾਉਣ ਵਾਸਤੇ ਆਏ ਹਾਂ ਕਿਉਂਕਿ ਸਤਿਗੁਰਾਂ ਨੇ ਸਮਝਾਇਆ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ ਗੁਰਬਾਣੀ ਕਹੇ ਸੇਵਕ ਦਾ ਮਾਨ ਹੈ ਪ੍ਰਤੱਖ ਗੁਰੂ ਦੇ ਸਾਰ ਹੈ ਫਿਰ ਸਤਿਗੁਰੂ ਜੀ ਦੀ ਕਿਰਪਾ ਨਾਲ ਉਸਦਾ ਬੇੜਾ ਪਾਰ ਹੋ ਜਾਏ ਇਸ ਤੋਂ ਬਿਨਾਂ ਜਿਹੜਾ ਸਤਿਗੁਰਾਂ ਦੀ ਬਾਣੀ ਨੂੰ ਪਾਸੇ ਰੱਖ ਕੇ ਕੁਛ ਹੋਰ ਕਰਦਾ ਹੈ ਸਤਿਗੁਰਾਂ ਦੀ ਬਾਣੀ ਦਾ ਜੋ ਕਥਨ ਹੈ ਉਸਨੂੰ ਤਾਂ ਛੱਡ ਦੇਵੇ ਸਤਿਗੁਰਾਂ ਨੇ ਜੋ ਕਿਹਾ ਹੈ ਗੁਰਸਾ ਮਹਾਰਾਜ ਦੀ ਕੋਈ ਬਾਣੀ ਉਹ ਤਾਂ ਛੱਡ ਦੇ और अपने मनदार संसार को होर कहना रहे ता की बेड़ा पार हो जाएगा क्यों जी जेड़ा सगुरु जी का कथन है उसके अनुसार जो सगुरु ग्रंथ साहिब पावन बाणी विच कहा गया है
समझाया गया है उसको सुनना पढ़ना जीवन में प्रसौना जीवन पवित्र होना जेकर असी ए चीज नु छड़ जावांगे इस विचार नु भूल जावांगे ते जीवन कदे सार्थक नहीं दे पावां तो की वाणी आई ते सगली चिंत मिटाई दयाल कृपे बाना धर नानक साथ में खाना ए धोबी वाणी क्यों धोबी वाणी कहया इस नु क्योंकि ਇਹ ਕਿਸੇ ਕਵੀ ਦੀ ਰਚਨਾ ਨਹੀਂ ਕਿਉਂਕਿ ਕਵੀ ਵਧੀਆ ਵਧੀਆ ਕਵਿਤਾਵਾਂ ਲਿਖਦੇ ਨੇ ਕਈ ਵਾਰ ਇੱਕ ਇੱਕ ਕਵਿਤਾ ਨੂੰ ਕਿੰਨੇ ਕਿੰਨੇ ਦਿਨ ਲੱਗ ਜਾਂਦੇ ਨੇ ਇੱਕ ਰਾਬੇ ਨੂੰ ਤੋੜਦੇ ਹਨ ਫਿਰ ਦੂਸਰੇ ਨੂੰ ਜੋੜਦੇ ਹਨ ਦੂਸਰੇ ਸ਼ਬਦ ਨੂੰ ਹਟਾਉਂਦੇ ਹਨ ਤੀਸਰੇ ਸ਼ਬਦ ਨੂੰ ਜੋੜਦੇ ਹਨ ਇਸ ਸ਼ਬਦ ਨੂੰ ਜੋੜ ਕੇ ਫਿਰ ਇਹ ਕਵਿਤਾ ਕਵੀਆਂ ਦੀ ਰਚਨਾ ਹੈ ਪਰ ਬੰਦਾ ਸਾਹਿਸ਼ ਨੂੰ ਦਰਸਾ ਮਹਾਰਾਜ ਦੇ ਪਵਿੱਤਰ ਬਾਣੀ ਨੂੰ ਧੋਖੀ ਬਾਣੀ ਕਿਹਾ ਇਸ ਬਾਣੀ ਨੂੰ ਗੁਰੂ ਪਿਆਰੀ ਸਾਹਿਬ ਸੰਗਤ ਜੀ ਸਮਝੇ ਮੈਂ ਕਰਦਾ ਵੀ ਉਹੀ ਜਿਹੜਾ ਇਸ ਤੋਂ ਮਾਰੇ ਦੇ ਉੱਤੇ ਚੱਲਦਾ ਹੋਇਆ ਉਸ ਸਾਹਿਬ ਦੇ ਦੇਸ਼ ਵਿੱਚ ਪਹੁੰਚੇਗਾ ਔਰ ਜਿਹੜਾ ਉਸ ਸਾਹਿਬ ਦੇ ਦੇਸ਼ ਵਿੱਚ ਜਾ ਕੇ ਜਿੱਥੋਂ ਇਹ ਬਾਣੀ ਪਾਉਂਦੀ ਹੈ ਉਸ ਅਵਸਥਾ ਵਿੱਚ ਪਹੁੰਚੇਗਾ ਤਾਂ ਫਿਰ ਉਸਨੂੰ ਹੋਰ ਕੋਈ ਵਿਗਾਰਨ ਦੀ ਲੋੜ ਨਹੀਂ ਆਪਣੇ ਆਪ ਹਿਰਦਾ ਜਿਹੜਾ ਪ੍ਰਕਾਸ਼ਿਤ ਹੋ ਜਾਏਗਾ ਔਰ ਬਾਣੀ ਦਾ ਪ੍ਰਕਾਸ਼ ਹੋ ਜਾਏਗਾ ਅੱਖਾਂ ਆਪਣੇ ਆਪ ਮਿਲ ਜਾਣਗੀਆਂ ਕੰਨ ਆਪਣੇ ਆਪ ਸੁਣਨੋਂ ਬੰਦ ਹੋ ਜਾਣਗੇ ਅੱਖਾਂ ਆਪਣੇ ਆਪ ਦੇਖਣੋਂ ਹਟ ਜਾਣਗੀਆਂ ਮਨ ਦੇ ਵਿੱਚ ਸੰਕਲਪ ਵੀ ਕਰਕੇ ਨਹੀਂ ਆਉਣਾ ਹੈ ਮਨ ਦੇ ਵਿੱਚ ਕੁਝ ਕਰ ਨਹੀਂ ਸਕਦਾ ਬੁੱਧੀ ਕੁਝ ਸੋਚ ਨਹੀਂ ਸਕਦੀ ਉਸ ਵੇਲੇ ਤਾਂ ਵੱਡੇ ਆਨੰਦ ਦੇ ਵਿੱਚ ਇਹ ਹੋਏਗਾ ਜਿਸ ਦੇ ਸੰਬੰਧ ਵਿੱਚ ਸਾਧੂਆਂ ਨੇ ਕਿਹਾ ਮਨ ਆਨੰਦ ਰਹਿ ਸੁ ਪਾਇਆ ਸੰਤਨ ਕੇ ਪ੍ਰਸਾਦੇ ਕਉ ਨਾਨਕ ਹਰਿ ਮਨ ਮਾਨਿਆ ਰੰਗ ਰਤੇ ਜਿਸ ਮਾਲੇ ਆਨੰਦ ਆਨੰਦ ਸਭ ਕੋ ਕਹੇ ਆਨੰਦ ਗੁਰੂ ਦੇ ਦਾਣੇ ਕਿਸੇ ਨੂੰ ਪੁੱਛੋ ਕੀ ਹਾਲ ਹੈ ਬਈ ਕਹਿੰਦਾ ਆਨੰਦ ਹੈ ਜੀ ਠੀਕ ਹੈ ਪਰ ਗੁਰੂ ਪਿਆਰੇ ਸਾਧ ਸੰਗਤ ਜੀ ਇਹ ਕਹਿਣ ਵਾਲਾ ਆਨੰਦ ਹੈ ਇਹ ਉਹ ਆਨੰਦ ਹੈ ਜਿਹੜਾ ਦੁਨੀਆ ਵਿੱਚ ਹੈ ਜੀ ਦੁਨੀਆ ਦੀਆਂ ਵਸਤਾਂ ਵਿੱਚ ਨਹੀਂ ਹੈ ਇਸ ਆਨੰਦ ਨੂੰ ਉਹ ਅਨੁਭਵ ਕਰੇਗਾ ਜਿਹੜਾ ਸਤਿਗੁਰਾਂ ਦੇ ਚਰਨਾਂ ਦਾ ਦਾਸ ਹੋ ਕੇ ਸਤਿਗੁਰਾਂ ਦੇ ਸਿਮਰਨ ਵਿੱਚ ਜੁੜ ਕੇ ਜਾ ਕੇ ਸਭ ਨੂੰ ਸੁਖਾਪਤ ਤੁਰਿਆ ਆਤਮ ਧੂਪਤ ਕੀਏ ਪੁਰਿਆ ਇਸ ਦੇਸ਼ ਵਿੱਚ ਜਾਏਗਾ ਉੱਥੇ ਅਨਹਦ ਸ਼ਬਦ ਵਜੇ ਦਿਨ ਰਾਤੀ ਗੁਰਮਤੀ ਸ਼ਬਦ ਸਮਾਗਮ ਉੱਥੇ ਫਿਰ ਸਭੂ ਜੀ ਦੀ ਬਖਸ਼ਿਸ਼ ਕੀਤੀ ਹੋ ਕੋਈ ਪਹਿਲਾਂ ਤਾਂ ਜਾਗਤ ਅਵਸਥਾ ਦੇ ਵਿੱਚ ਜਾਗਤ ਅਵਸਥਾ ਵਿੱਚ ਆਪਣੇ ਚੰਗੇ ਖਿਆਲ ਪਾ ਜੇ ਖੋਟਾ ਹੀ ਸੋਚਦਾ ਰਿਹਾ ਬੁਰਾ ਹੀ ਸੋਚਦਾ ਰਿਹਾ ਕਦੇ ਕਲਿਆਣ ਨਹੀਂ ਹੋਈ ਕਦੇ ਉਧਾਰ ਨਹੀਂ ਸਭੂ ਜੀ ਕਹਿੰਦੇ ਅਸੀਂ ਸਾਰੇ ਬੁਰਾ ਦੇਖਣ ਵਾਸਤੇ ਜਾਂਦੇ ਬੁਰੇ ਬੁਰੇ ਜਾਲਾ ਮਾਰੇ ਅਸੀਂ ਸੋਚਦੇ ਇਹ ਵੀ ਬੁਰਾ ਉਹ ਵੀ ਬੁਰਾ ਉਹ ਵੀ ਬੁਰਾ ਸਾਨੂੰ ਕਬੀਰ ਜੀ ਫਰਮਾਉਂਦੇ ਕਬੀਰ ਬੁਰਾ ਜੋ ਦੇਖਣ ਮੈਂ ਚਲਾ ਬੁਰਾ ਨਾ ਮਿਲਿਆ ਕੋਈ ਜੋ ਦਿਲ ਕੋਜੂ ਆਪਣਾ ਮੁਝ ਸੇ ਬੁਰਾ ਨਾ ਕੋਈ ਇਹ ਸਤਿਗੁਰਾਂ ਦਾ ਰਾਸਤਾ ਹੈ ਅਸੀਂ ਤਾਂ ਦੂਜਿਆਂ ਨੂੰ ਬੁਰਾ ਬੁਰਾ ਠਹਿਰਾਈ ਜਾਂਦੇ ਸਾਨੂੰ ਕਹਿੰਦੇ ਤੂੰ ਆਪਣੇ ਆਪ ਨੂੰ ਸੋਚ ਸਾਨੂੰ ਕਬੀਰ ਜੀ ਕਹਿੰਦੇ ਮੇਰੇ ਨਾਲ ਦਾ ਬੁਰਾ ਇਸ ਦੁਨੀਆਂ ਵਿੱਚ ਹੋਏ ਦੇ ਅਸੀਂ ਤਾਂ ਦੂਸਰਿਆਂ ਵੱਲ ਦੇਖਦੇ ਹਾਂ ਉਹ ਗਰੀਬ ਹੈ ਉਹ ਗਰੀਬ ਹੈ ਉਹ ਗਰੀਬ ਹੈ ਸਤਿਗੁਰੂ ਜੀ ਫਰਮਾਉਂਦੇ ਹਨ ਗੁਰੂ ਰਵਿਦਾਸ ਜੀ ਫਰਮਾਉਂਦੇ ਹਨ ਹਮ ਸਰ ਦੀਨ ਦਇਆਲ ਨ ਤੁਸਰ ਅਬ ਬਦਿਆਰ ਕਿਆ ਕੀਜੈ ਆਓ ਸਤਿਗੁਰੂ ਜੀ ਦੇ ਚਰਨਾਂ ਵਿੱਚ ਆ ਕੇ ਅਸੀਂ ਸਤਿਗੁਰਾਂ ਦੀ ਮਤ ਗ੍ਰਹਿਣ ਕਰਨੀ ਸਤਿਗੁਰਾਂ ਦੇ ਜੋ ਉਪਦੇਸ਼ ਹਨ ਉਹਨਾਂ ਦੇ ਅਨੁਸਾਰ ਜੋ ਸਭੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਬਾਣੀ ਵਿੱਚ ਉਪਦੇਸ਼ ਕਰਦੇ ਹਨ ਉਹਨਾਂ ਦੀ ਕੁਝ ਕੀਮਤ ਕੋਈ ਐਸਾ ਲਫ਼ਜ਼ ਸਤਿਗੁਰਾਂ ਨੇ ਜਿਹੜਾ ਨਿਸ਼ਵਰਿਆ ਜੀ ਦੀ ਕੁਝ ਕੀਮਤ ਨਹੀਂ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਬਾਣੀ ਵਿੱਚ ਦੱਸ ਰਹੇ ਉਸ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਬਾਣੀ ਵਿੱਚ ਜਗ੍ਹਾ ਨਹੀਂ ਕੋਈ ਵੀ ਬਹੁਤ ਸਾਰੇ ਬਾਣੀ ਲਿਖਾਉਣ ਵਾਸਤੇ ਆਏ ਜਦੋਂ ਇਸ ਸਬਜੈਕਟ ਦੇ ਉੱਤੇ ਪੜ੍ਹਦੇ ਤਾਂ ਬਹੁਤ ਸਾਰੇ ਆਏ ਕਿ ਸਾਡੀ ਬਾਣੀ ਵਿੱਚ ਗ੍ਰੰਥ ਵਿੱਚ ਲਿਖ ਦਿਓ ਜੀ ਸਾਡੀ ਬਾਣੀ ਵੀ ਇਸ ਗ੍ਰੰਥ ਸਾਹਿਬ ਦੇ ਵਿੱਚ ਲਿਖ ਦਿਓ ਪਰ ਸਤਿਗੁਰਾਂ ਨੇ ਜਦੋਂ ਉਹਨਾਂ ਨੂੰ ਪਰਖਿਆ ਇਹ ਗੁਰੂ ਪਿਆਰੇ ਸਾਹਿਬ ਸੰਗਤ ਨੂੰ ਪਰਖ ਦੇ ਉੱਤੇ ਪੂਰੇ ਨਹੀਂ ਹੁੰਦੇ ਉਹ ਵਿਚਾਰ ਇਸ ਕਰਕੇ ਸਤਿਗੁਰਾਂ ਨੇ ਉਹੀ ਵਿਚਾਰ ਕਹੇ ਪੂਰ ਲਿਖੇ ਨੇ ਜਿਹੜੇ ਵਿਚਾਰ ਜੋ ਕਿਹਾ ਹੋਇਆ ਤੇ ਉਹਦੇ ਉੱਤੇ ਪੂਰਨ ਰੂਪ ਵਿੱਚ ਗੁਜ਼ਾਰੇ ਨੇ ਤਾਂ ਸਾਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਬਾਣੀ ਦੇ ਪੰਕਤੀ ਬੋਲੀ ਸੀ ਤੁਰਕੀ ਬਾਣੀ ਆਈ ਤੇ ਰਸਲੀ ਚਿੱਤ ਮਿਟਾਈ ਮੈਂ ਕਿਹਾ ਸੀ ਕੋਈ ਜਾਗਰਤ ਅਵਸਥਾ ਕੋਈ ਸਤਨ ਅਵਸਥਾ ਕੋਈ ਸੁਖੋਪੀ ਅਵਸਥਾ ਤੋਂ ਲੱਗ ਕੇ ਅੱਗੇ ਜਰਾ ਨਿਕਲੇ
ਪਹਿਲਾਂ ਤਾਂ ਗੁਰਕਾਰੀ ਸਤਸੰਗ ਜਾਗਰਤਾ ਤੇ ਸਪਨਾ ਅਵਸਥਾ ਤਾਂ ਸਭ ਨੂੰ ਪਤਾ, ਸਖੋਤੀ ਦੇ ਸੰਬੰਧ ਵਿੱਚ ਜਿਹੜਾ ਅਨੁਭਵ ਕਰੇਗਾ ਉਸਨੂੰ ਪਤਾ ਲੱਗੇਗਾ, ਨਹੀਂ ਤਾਂ ਪਤਾ ਹੀ ਚੱਲੇਗਾ ਸਖੋਤੇ ਵਸਦਾ ਹੈ। ਵਰਣਨ ਹੈ ਸਤਿਗੁਰੂ ਰਵਿਦਾਸ ਮਹਾਰਾਜ
ਜੀ ਨੇ ਉਚਾਰਨ ਕੀਤੇ ਔਰ ਇਸ ਦੇ ਸੰਬੰਧ ਵਿੱਚ ਕੇਸ ਵੀ ਹੋਇਆ ਲਾਹੌਰ ਹੀ ਕੋਰਟ ਦੇ ਵਿੱਚ ਉਹਨਾਂ ਨੇ ਇਹ ਕੇਸ ਜਿੱਤ ਕੇ ਫਿਰ ਉਸ ਕੇਸ ਦਾ ਹਵਾਲਾ ਦੇ ਕੇ ਤੇ ਕਿਤਾਬਾਂ ਛਾਪੀਆਂ ਨੇ ਔਰ ਕਿਹਾ ਗੁਰੂ ਰਵਿਦਾਸ ਮਹਾਰਾਜ ਜੀ ਨੇ ਇਹਨਾਂ ਅੱਖਾਂ ਨੂੰ ਜਨਮ ਦਿੱਤਾ ਗੱਜ ਕੇ ਆਖੋ ਸਤਿਗੁਰ ਪੜ੍ਹਦਾ ਹੈ ਤੇ ਕੀ ਹੁੰਦਾ ਹੈ
ਦਿਨੇ ਤਾਂ ਪੜ੍ਹਨਾ ਹੀ ਪੜ੍ਹਨਾ ਅੱਖਾਂ ਦੇ ਨਾਲ, ਕਈ ਵਾਰੀ ਸੁਪਨੇ ਵਿੱਚ ਵੀ ਸਤਿਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹਦੇ ਜਾਈਦਾ ਤੇ ਸੁਪਨੇ ਕੁਝ ਪਤਰੇ ਹੈ ਉਹ ਲੱਗਦੇ ਜਾਈਦਾ, ਪਤਰੇ ਹੀ ਪੜ੍ਹਦੇ ਜਾਈਦਾ ਔਰ ਪੜ੍ਹਾਉਂਦੇ ਰਹੀਦਾ। ਉਸ ਵੇਲੇ ਅੱਖਾਂ ਤੋਂ ਬਿਨਾਂ ਅਸੀਂ ਪੜ੍ਹਦੇ ਜੀਵਨ ਵਿੱਚ ਜਿਹੜਾ ਸਤਿਗੁਰੂ ਜੀ ਨੇ ਚਰਨਾਂ ਵਿੱਚ ਜੁੜਿਆ ਹੋਏਗਾ ਆਦਮੀ, ਉਹਦੇ ਜੀਵਨ ਵਿੱਚ ਜ਼ਰੂਰ ਘਟਨਾ ਘਟੀ ਹੋਏਗੀ। ਕਈ ਵਾਰ ਉਹ ਦੇਖਦਾ ਹੋਏਗਾ ਕਿ ਸੁਪਨੇ ਦੇ ਵਿੱਚ ਵੀ ਪਾਠ ਹੋ ਰਹੇ, ਸੁਪਨੇ ਦੇ ਵਿੱਚ ਵੀ ਸਤਿਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਹੋ ਰਹੇ ਨੇ, ਸਤਿਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਬੈਠ ਕੇ ਉਸ ਵੇਲੇ ਪਾਠ ਵੀ ਹੋ ਰਿਹਾ ਔਰ ਪਤਰੇ ਵੀ ਪਲਟੇਗਾ ਜਾ ਰਿਹਾ ਔਰ ਉਚਾਰਨ ਵੀ ਹੋ ਰਿਹਾ। ਉਸ ਵੇਲੇ ਮੈਂ ਮੂੰਹ ਨਹੀਂ ਬੋਲਦਾ, ਜੀਵਾ ਨਹੀਂ ਬੋਲਦੀ, ਪ੍ਰਭੂ ਆਪਣੇ ਵੱਲੋਂ ਬੋਲ ਰਹੇ ਹੋਵੇ ਤੇ ਉਸ ਵੇਲੇ ਉਸ ਵੇਲੇ ਦੀਵਾ ਤਾਂ ਬੰਦ ਹੁੰਦੀ, ਕੋਈ ਬੋਲਦਾ ਹੈ ਸੁਣਦੇ ਹੋ ਨਾ ਤੁਸੀਂ ਸੁਣਾਉਂਦੇ ਹੋ, ਕਈ ਵਾਰ ਸੰਤਾਂ ਦੇ ਸਾਹਮਣੇ ਪਾਠ ਕਰਦੇ। ਅੱਖਾਂ ਬਾਝੋ ਦੇਖਣਾ, ਫਿਰ ਕਰਨਾ ਸੁਣਨਾ, ਪੈਰਾਂ ਬਾਝੋ ਚਲਣਾ, ਫਿਰ ਹੱਥਾਂ ਪੈਰਾਂ ਬਾਝੋ ਚਲਣਾ। ਗੁਰੂ ਪਿਆਰੇ ਸਤਿਸੰਗ ਜੀ, ਅਸੀਂ ਪਰਮਾਤਮਾ ਦਾ ਜਦੋਂ ਵੀ ਕੋਈ ਪਰਮਾਤਮਾ ਦਾ ਸਿਮਰਨ ਕਰਦਾ, ਸਾਨੂੰ ਨਾਨਕ ਦੇ ਮਹਾਰਾਜ ਜੀ ਦਾ ਪਹਿਲਾ ਸੰਦੇਸ਼ ਔਰ ਉਸ ਤੋਂ ਪਹਿਲਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਅੰਮ੍ਰਿਤ ਵੇਲੇ ਉਪਦੇਸ਼ ਤੋਂ ਤੰਤਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਵਿੱਚ ਦੱਸ ਦਿੰਦਾ ਕਿ ਇਹਨਾਂ ਨੇ ਪਰਮਾਤਮਾ ਦੇ ਨਾਮ ਦੀ ਮਹਿਮਾ ਬਹੁਤ ਚੰਗੀ ਤਰ੍ਹਾਂ ਸੁਣੀ ਔਰ ਪਹਿਲੀ ਗੱਲ ਕਹੀ ਕਿ ਪਰਮਾਤਮਾ ਦੇ ਨਾਮ ਤੋਂ ਬਿਨਾਂ ਸਭ ਕੁਝ ਝੂਠਾ ਹੈ। ਹਰ ਕੇ ਨਾਮ ਬਿਨ ਝੂਠੇ ਅਸੋ ਹੀ ਅਛਾੜ ਕੇ ਕਹੇ ਹਨ ਕਿ ਆਸ ਇਹ ਨਾ ਬੋਧੀ ਪਿਤਾ ਨੇ ਤੇ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਭ ਤੋਂ ਪਹਿਲਾਂ ਸਾਰੇ ਸੰਸਾਰ ਦੇ ਲੋਕਾਂ ਨੂੰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਆਦਿਕ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ। ਪਹਿਲੀ ਪੌੜੀ ਦਾ ਜਦੋਂ ਪਾਠ ਪੜ੍ਹਦੇ ਹਾਂ ਇੱਕ ਓਂਕਾਰ ਸਤਨਾਮ ਕਰਦਾ ਤਾਂ ਉਸ ਦੇ ਬੋਲ ਦਾ ਅਕਾਲ ਨੂੰ ਤਾਂ ਜੋ ਇਹ ਸਾਹਿਬ ਗੁਰੂ ਗ੍ਰੰਥ ਸਾਹਿਬ ਦਾ ਪਾਸ ਜੁਗਾ ਸਾਹਿਬ ਹੈ ਕਿ ਸਤਨਾਮੇ ਹੋ ਸੇ ਪੇਸ ਸਭ ਨੂੰ ਪਰਮਾਤਮਾ ਦਾ ਸਿਮਰਨ ਕਰਨ ਵਾਸਤੇ ਪਰਮਾਤਮਾ ਦਾ ਨਾਮ ਜਪਣ ਵਾਸਤੇ ਕਿਹਾ ਹੈ ਔਰ ਕਿ ਮਹਾਂਪੁਰਸ਼ ਜਿਹਨੇ ਨੇ ਤੰਤਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਕੋਈ ਐਸਾ ਮਹਾਂਪੁਰਸ਼ ਨੇ ਜਿਹੜਾ ਐਸਾ ਕਿਸੇ ਮਹਾਂਪੁਰਸ਼ ਨੇ ਐਸੀ ਬਾਣੀ ਨੇ ਜਿਹੜੇ ਸਿਮਰਨ ਨਹੀਂ ਕੀਤਾ ਜਿਹਨੇ ਪਰਮਾਤਮਾ ਦਾ ਨਾਮ ਨਹੀਂ ਜਪਿਆ। ਇਹ ਤਾਂ ਉਹ ਮਹਾਂਪੁਰਸ਼ਾਂ ਦੀ ਬਾਣੀ ਹੈ ਜੋ ਗੁਰੀ ਦੀ ਕਹਿੰਦੇ ਜਦ ਲਗ ਤਾਂਗਾ ਬਾਹੋ ਬੇਗੀ ਤਬ ਲਗ ਬਿਸਰੇ ਰਾਮ ਸਨੇਹ ਮਾਂ। ਮੈਂ ਜਦੋਂ ਹਰ ਜਵਾਹੇ ਸੀ ਜਵਾਹੇ ਦਾ ਕੰਮ ਕਰਦੇ ਸੀ ਪਰਮਾਤਮਾ ਦਾ ਨਾਮ ਲੈਣਾ ਜਿਹੜਾ ਜਦੋਂ ਮੈਂ ਇਹ ਤਾਂਗਾ ਜਦੋਂ ਵਿੱਚ ਕਰਾਂ ਤਾਂ ਉਹ ਮੇਰਾ ਸਵਾਸ ਜਿਹੜਾ ਜੀਵਨ ਵਿੱਚ ਪਰਮਾਤਮਾ ਨਾਲ ਇਹਨਾਂ ਉਹਨਾਂ ਦੇ ਜੀਵਨ ਵਿੱਚ ਪਰਮਾਤਮਾ ਨਾਲ ਪਿਆਰ ਵਸਿਆ ਹੋਇਆ। ਪਰਮਾਤਮਾ ਦੇ ਚਰਨਾਂ ਕੋਲਾਂ ਵਿੱਚ ਪਰਮਾਤਮਾ ਦੇ ਪਿਆਰੇ ਸੰਤਾਂ ਦੇ ਜੀ ਚਰਨਾਂ ਕੋਲਾਂ ਦੀ ਸੇਵਾ ਵਿੱਚ ਆਪਣੇ ਆਪ ਡਿੱਗ ਜਾਂਦੇ। ਕਿਸੇ ਗੁਰੂ ਸਾਹਿਬ ਜੀ ਦਾ ਜੀਵਨ ਪੜ੍ਹੋ, ਕਿਸੇ ਸਤਿਗੁਰੂ ਮਹਾਰਾਜ ਜੀ ਦਾ ਜੀਵਨ ਪੜ੍ਹੋ, ਗੁਰੂ ਪਿਆਰੇ ਸਤਿਸੰਗ ਜੀ ਉਹ ਮਿਲੇਗਾ ਕਿ ਸਾਰੇ ਮਹਾਂਪੁਰਸ਼ਾਂ ਨੇ ਸਤ ਮਹਾਂਪੁਰਸ਼ਾਂ ਦਾ ਹਮੇਸ਼ਾ ਸਨਮਾਨ ਕੀਤਾ, ਕਦਰ ਕੀਤੀ, ਆਦਰ ਕੀਤੀ ਹੈ, ਕੀਤਾ ਔਰ ਸਾਨੂੰ ਸਭਨਾਂ ਨੂੰ ਸਤ ਮਹਾਂਪੁਰਸ਼ਾਂ ਦੇ ਰਸੇ ਹੋਏ ਰਸਤੇ ਤੇ ਚੱਲਣ ਦਾ ਰਾਸਤਾ ਵੀ ਦੇ। ਇਹ ਰਾਸਤਾ ਅੱਖਾਂ ਬਾਝੋ ਵੇਖਣਾ, ਕਹਿਣਾ ਸੁਣਨਾ, ਪੈਰਾਂ ਬਾਝੋ ਚੱਲਣਾ। ਗੁਰੂ ਵਿਆਸ ਜੀ ਫਰਮਾਉਂਦੇ ਲੋਕੀ ਜਿਹੜੇ ਦਿਨ ਮਸਜਿਦ ਤੇ ਜਾਣ ਵਾਸਤੇ ਵਧੀਆ ਵਧੀਆ ਬੂਟ ਪਾ ਕੇ ਜੋੜੇ ਕਢਾੜਾ ਕੇ ਵਧੀਆ ਕਿਸਮ ਦੇ ਔਰ ਮਹਿੰਗੇ ਮਹਿੰਗੇ ਜੋੜੇ ਪਾ ਕੇ ਵੀ ਮਸਜਿਦ ਤੇ ਨਹੀਂ ਪਹੁੰਚੇ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਬਾਣੀ ਵਿੱਚ ਗੁਰੂ ਰਵਿਦਾਸ ਜੀ ਦਾ ਫਰਮਾਨ ਹੈ ਚਮਟਾ ਗੱਠਦੇ ਲਈ ਲੋਕ ਬਿਠਾਵੇ ਪਰ ਇਹ ਯਾਰ ਨਹੀਂ ਕਿ ਤੋ ਕੋ ਨਹੀਂ ਰਾਮੀ ਠਾਉ ਰੂਪ ਕੋ ਲੋ ਗੱਠਣ ਠਾ ਵੀ ਤਾ ਹੁੰਦੇ ਗੱਠੇ ਦਾ ਕੋਈ ਦਾ ਰੰਦਾ ਦਾ ਪਰ ਮਾਮਾ ਮੋਹ ਜਗ ਸੋ ਨਹੀਂ ਕੰਮ। ਸਤਿਗੁਰੂ ਜੀ ਆਦੀ ਫਰਮਾਉਂਦੇ ਕਿ ਲੋਕ ਮੇਰੇ ਪਾਸ ਆਉਂਦੇ ਹਨ ਗੱਠੇ ਤੋ ਕੇ ਜੋੜੇ ਨੂੰ ਗੰਢਾਉਣ ਦੇ ਵਾਸਤੇ ਪਰ ਗੁਰੂ ਜੀ ਕਹਿੰਦੇ ਮੇਰੇ ਕੋਲ ਆਰ ਨਹੀਂ ਰਾਮੀ ਨਹੀਂ ਹੋਰ ਕੁਛ ਨਹੀਂ ਮੈਂ ਤਾਂ ਪਰਮਾਤਮਾ ਦਾ ਨਾਮ ਜਪਦਾ ਰੰਦਾ ਦਾ ਪਰ ਮਾਮਾ
ਵਚਨ ਸੁਣਾਇਆ। ਮੈਂ ਤਾਂ ਪਰਮਾਤਮਾ ਦਾ ਨਾਮ ਲਿਆ, ਪਰਮਾਤਮਾ ਦਾ ਸਿਮਰਨ ਕਰਾਂ। ਇਹ ਸਿਮਰਨ ਦੇ ਪਰਮਾਤਮਾ ਲੋਕ ਗਣਕਣ ਦਾ ਕਿਉਂਦਾ ਲੋਕ ਵਧੀਆ ਵਧੀਆ ਕਿੰਨੇ ਕਿੰਨੇ ਜੋੜੇ ਤੋੜ ਦਿੱਤੇ, ਜਿੱਦਣ ਦੇ ਜਾਮੇ ਦੇ ਹਾਸੂ ਤੋਂ ਗਈ ਕਿੰਨੇ ਕਿੰਨੇ ਜੋੜੇ ਪੈਂਦੇ ਕਿੰਨੇ ਕਿੰਨੇ ਮੰਜਰ ਦੇ ਅਸੀਂ ਉੱਥੇ ਦੇ ਉੱਥੇ ਕੱਢਿਆ ਦਸ ਤੋਮਾ ਸਵੇਰੀ ਮੰਜਰ ਵੱਲ ਵੇਖ ਕਦੋਂ ਵੀ ਨਹੀਂ ਅਸੀਂ ਅੱਗੇ ਵਧਾ ਸਕਦੇ ਮੰਜਰ ਨੂੰ, ਉਦੋਂ ਅਸੀਂ ਕਦਮ ਵਧਾ ਕੇ ਅੱਗੇ ਉਸ ਮੰਜਰ ਵੱਲ ਤੁਰਾਂਗੇ ਜਦੋਂ ਅਸੀਂ ਪਰਮਾਤਮਾ ਦੇ ਸਤਿਗੁਰਾਂ ਦੇ ਚਰਨਾਂ ਕਮਲਾਂ ਵਿੱਚ ਸਮਰਪਿਤ ਹੋ ਕੇ ਪਰਮਾਤਮਾ ਦੇ ਸਿਮਰਨ ਦਾ ਆਨੰਦ ਆਪਣੇ ਜੀਵਨ ਵਿੱਚ ਪ੍ਰਾਪਤ ਕਰਾਂਗੇ ਜੀ। ਉਦੋਂ ਸਭਨਾ ਕਰਨ ਜਦੋਂ ਸਭਨਾ ਦੇ ਦੱਸੇ ਹੋਏ ਰਾਸਤੇ ਤੇ ਉਦੋਂ ਕੀ ਹੋਏਗਾ ਫਿਰ ਦੁਨੀਆ ਨਾਲ ਦੁਨੀਆ ਦਾ ਨਹੀਂ ਗੁਰ ਪਾਓ ਸਭਨਾ ਦੇ ਨਾਲ ਕਦਮ ਉਦੋਂ ਸਭਨਾ ਦੇ ਦੱਸੇ ਹੋਏ ਰਾਸਤੇ ਤੇ ਕਦਮ ਵਧੇ ਕਦੋਂ ਜਦੋਂ ਪਹਿਲਾਂ ਦੁਨੀਆ ਵੱਲੋਂ ਕਦਮ ਰੋਕੇ ਨਾ ਕਬੀਰ ਰੀਦਾ ਦੁਨੀ ਬਜਾਈ ਬਜਗੀ ਤੂੰ ਵੀ ਬਜੇ ਨਾਲ ਸੋਈ ਜਿਉ ਨਾ ਬਜਦਾ ਜਿਸ ਰੀਦਾ ਦੁਨੀ ਬਜਾਈ ਬਜਗੀ ਮਹਾਰਾਜ ਬੇਜੀ ਫਰਮਾਨੇ ਹਨ ਰੀਦਾ ਦੁਨੀ ਬਜਾਈ ਬਜਗੀ ਦੁਨੀਆ ਆਪ ਦੁਨੀਆ ਨਾਲ ਵੀ ਚੱਲਦਾ ਤੂੰ ਵੀ ਬਜੇ ਨਾਲ ਤੂੰ ਵੀ ਦੁਨੀਆ ਵਾਂਗ ਵੀ ਤੁਰਿਆ ਜਾਂਦਾ ਸੋਈ ਜਿਉ ਨਾ ਬਜਦਾ ਜਿਸ ਅੱਲਾ ਕਰਦਾ ਸਾ ਉਹ ਆਪਣੀ ਦੁਨੀਆ ਵੱਲੋਂ ਕਿਨਾਰਾ ਹੋ ਜਾਏਗਾ ਦੁਨੀਆ ਵੱਲੋਂ ਇੱਕ ਪਾਸੇ ਹੋਵੇਗਾ ਦੁਨੀਆ ਵੱਲੋਂ ਲੋਕੇਸ਼ਨ ਕੇ ਕਿਤੇ ਇਕਾਂਤ ਵਿੱਚ ਬੈਠ ਕੇ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਜਿਹੜਾ ਬਾਣੀ ਦਾ ਪਾਠ ਕਰੇਗਾ ਜਾਂ ਫਿਰ ਬਾਣੀ ਦਾ ਪਾਠ ਜਦੋਂ ਸਮਝ ਆ ਜਾਏਗੀ ਫਿਰ ਸਿਮਰਨ ਦੇ ਵਿੱਚ ਬੜਿਆ ਹੋਇਆ ਕਿਉਂਕਿ ਇਹਨਾਂ ਅੱਖਾਂ ਨਾਲ ਅਸੀਂ ਸੋਚ ਅੱਖਾਂ ਨਾਲ ਉਦੋਂ ਹੀ ਪੜ੍ਹ ਸਕਦੇ ਜਦੋਂ ਜਾਗਰਤ ਅਵਸਥਾ ਵਿੱਚ ਜਾਂ ਕਦੇ ਕਦੇ ਸੁਪਨੇ ਵਿੱਚ ਬਹੁਤੀ ਬਖਸ਼ਿਸ਼ ਹੋਏਗੀ ਤਾਂ ਸੁਪਨੇ ਵਿੱਚ ਪੜ੍ਹ ਸਕਦੇ ਸੁਖੋਪੀ ਵਿੱਚ ਤੇ ਇਹਨਾਂ ਦੀ ਖੇਲ ਹੀ ਨਰਾਲਾ ਹੋ ਗਿਆ ਉੱਥੇ ਕਹਿੰਦਾ ਮੈਂ ਬੜੇ ਆਨੰਦ ਵਿੱਚ ਸੁੱਤਾ ਕੁਛ ਖਬਰ ਨਾ ਰਹੀ ਉੱਥੇ ਦੁਨੀਆ ਦੀ ਕੋਈ ਖਬਰ ਨਹੀਂ ਦੁਨੀਆ ਦਾ ਕੁਛ ਚੇਤਾ ਨਹੀਂ ਉੱਥੇ ਦੁਨੀਆ ਦਾ ਕੋਈ ਸਾਥੀ ਨਾਲ ਨਹੀਂ ਹੁੰਦਾ ਕੋਈ ਦੁਨੀਆ ਦਾ ਕੋਈ ਆਦਮੀ ਉਸ ਵੇਲੇ ਨਾਲ ਨਹੀਂ ਹੁੰਦਾ ਸਤਿਗੁਰਾਂ ਦੇ ਚਰਨਾਂ ਵਿੱਚ ਜੁੜਿਆ ਹੋਇਆ ਇਸ ਦੇ ਨਾਲ ਫਿਰ ਪਰਮਾਤਮਾ ਦਾ ਨਾਮ ਹੁੰਦਾ ਪਰਮਾਤਮਾ ਦੇ ਨਾਮ ਦੇ ਰਸ ਜੋ ਟੱਪ ਰਿਹਾ ਹੈ ਹਰ ਸਾਹ ਸਾਹ ਦੇ ਨਾਲ ਜੋ ਸਤਿਗੁਰਾਂ ਨੇ ਫਰਮਾਇਆ ਚਿੰਚਿੰ ਬਰਸੇ ਅੰਮ੍ਰਿਤ ਧਾਰਾ ਉਸ ਅੰਮ੍ਰਿਤ ਧਾਰਾ ਨੂੰ ਪੀ ਕੇ ਮਸਤ ਹੋ ਗਿਆ ਨਾਮ ਦੀ ਕੁਮਾਰੀ ਵਿੱਚ ਸਤਸੰਗ ਦੀ ਆਨੰਦ ਵਿੱਚ ਅੱਤ ਤੋਂ ਪੂਰਾ ਸੁਰਾਪਾਂ ਉਤਰ ਜਾਏ ਪ੍ਰਭਾਤ ਨਾਮ ਤੁਮਾਰੀ ਨਾਨਕ ਜਿਹਦੇ ਜ਼ਿੰਦਗੀ 'ਚ ਤੁਮਾਰੀ ਆਈ ਨਾ ਸਮਝੋ ਸਭੇ ਗਰਸਾਂ ਦੇ ਚਰਨਾਂ ਨਾਲ ਉਹ ਸਤਿਗੁਰੂ ਗ੍ਰੰਥ ਸਾਹਿਬ ਜੀ ਦੇ ਦੱਸੇ ਹੋਏ ਵਾਸਤੇ ਦਿੱਤਾ ਔਰ ਗੁਰੂ ਪਿਆਰੇ ਸਤਸੰਗ ਜੀ ਜਿਹੜੇ ਸ਼ਰਾਬਾਂ ਪੀਂਦੇ ਨੇ ਬੇਈਮਾਨੀਆਂ ਕਰਦੇ ਨੇ ਠੱਗੀਆਂ ਕਰਦੇ ਨੇ ਔਰ ਕਿੰਨਾ ਕਿੰਨਾ ਹੋਰ ਬੇਈਮਾਨੀਆਂ ਹੋਰ ਝੂਠ ਬੋਲਦੇ ਨੇ ਉਹਨਾਂ ਦੇ ਜੀਵਨ ਵਿੱਚ ਸਤਿਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕੋਈ ਪ੍ਰਵਾਨੀ ਵਿੱਚ ਜੋ ਸਤਿਗੁਰੂ ਨੇ ਫਰਮਾਇਆ ਜਦੋਂ ਤੱਕ ਉਹ ਨਹੀਂ ਆਉਂਦਾ ਉਦੋਂ ਤੱਕ ਉਹ ਇਸ ਵਿਵਹਾਰ ਵਿੱਚ ਰਹਿਣਗੇ ਜਦੋਂ ਐਸੇ ਨਸ਼ਾ ਆਏਗਾ ਆਪਣੇ ਆਪ ਸਾਰੇ ਉਸ ਪਾਸੇ ਤੋਂ ਮੁਕਤ ਹੋ ਜਾਏਗਾ ਉਹ ਆਦਮੀ ਦਿਆਲੂ ਕੇ ਪਾਲੂ ਪਰਮਾਤਮਾ ਦਾ ਰੂਪ ਉਹ ਸ਼ਹਿਰੀ ਹੋਏਗਾ ਕਹਿ ਰਵਿਦਾਸ ਦਾਸ ਚਮਾਰਾ ਜੋ ਹਮ ਸਹਿਰੀ ਸੋ ਮੀਤ ਜੋ ਹਮ ਸਹਿਰੀ ਸੋ ਮੀਤ ਹਮਾਰਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਫਰਮਾਉਂਦੇ ਨਾ ਉਹ ਆਦਮੀ ਦਿਆਲੂ ਕੇ ਪਾਲੂ ਪਰਮਾਤਮਾ ਦਾ ਰੂਪ ਹੋ ਜਾਏਗਾ ਚੇਤਾ ਮੌਲੀਆਂ ਦੂਰ ਹੋਣਗੀਆਂ ਕਿਸੇ ਚੀਜ਼ ਦਾ ਫਿਕਰ ਨਹੀਂ ਹੋਏਗਾ ਨਿਰਬਲ ਆਤਮਾ ਉਹ ਸੰਸਾਰ ਵਿੱਚ ਆਪਣੀ ਇੱਛਾ ਅਨੁਸਾਰ ਪ੍ਰਚਾਰ ਵਿੱਚ ਆਪਣੇ ਸਾਹਿਬ ਤੇ ਗੀਤ ਗਾਉਂਦਾ ਹੋਇਆ ਦਿਆਲ ਪੁਰਖ ਮਿਹਰਬਾਨਾ ਹਰ ਨਾਨਕ ਸਾਚ ਬਖਾਨਾ ਗੁਰੂ ਜੀ ਕਹਿੰਦੇ ਝੂਠ ਨਹੀਂ ਹੈ ਇਹ ਬਿਲਕੁਲ ਸੱਚ ਹੈ ਆਓ ਗੁਰੂ ਪਿਆਰੀ ਸਤਿ ਸ੍ਰੀ ਅਕਾਲ ਅੰਤਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਬਾਰ ਵਿੱਚ ਤਨ ਸੰਤਨ ਤਨ ਸੰਤਨ ਮਨ ਸੰਤਨ ਕਾ ਕੀ ਹੈ ਤਨ ਵੀ ਸੰਤਨ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਫਰਮਾਉਂਦੇ ਔਰ ਜਿਨ੍ਹਾਂ ਨੇ ਨਾਮ ਦਾ ਜਹਾਜ਼ ਸਾਨੂੰ ਤਿਆਰ ਕਰਕੇ ਦਿੱਤਾ ਉਹਨਾਂ ਨੇ ਇਹ ਫਰਮਾਇਆ ਤਨ ਸੰਤਨ ਕਾ ਤਨ ਸੰਤਨ ਕਾ ਮਨ ਸੰਤਨ ਕਾ ਕੀ ਹੈ ਸੰਤ ਪ੍ਰਸਾਦ
हर नाम कहलाया सर्व कुशल तब थिया संतन के अवर न दाता हूँ तन संतन का सभी कहने मेरा तन भी संतन है जेड़ा मेरे पास तान्या वो भी संतन का है मेरा मन भी जेड़ा वो भी संतन मन भी ते सतगुरु के इथे आके बिगड़ा मन इथे सौदा हुआ है तन संतन का मन संतन का तन संतन का किया संत प्रसाद हर नाम ते आया सर्व कुशल गुरुजी कहते चढ़ी कला सब कुछ आनंद वाला सब कुछ विषय वाला सब चढ़ी कला और फिर संतन बिन अवर्ण दाता संत साशिरु न समाहित के दरबानी सभी कहते संत तो बिना हो दाता नहीं संतन बिन अवर्ण दाता बिया जो जो शंड करे साधु के सो पार ग्रामी किया जिधर निर्बल करने वाले सिमरन दे रसिये जिन्हें दे जीवन में से परमात्मा दे नाम दा हरण चले जा जिनके चोदे अतरे प्यारे करते ना के परमात्मा पति या कारपुर खान पर जानी जिन्हें दे जीवन में से परमात्मा दे नाम दा मनीर के हरण चले जा ते साधु नानक महाराज देवजी महाराज तुम्हारे हम अंते ना के जीव रूपी ऐसे ही रहे वो महापुरुष के पास परमात्मा भगवान रहना है कि गुरु प्यारे सत्संग जी आओ सदगुरु महाराज जी ने सदगुरु रविदास जी ने फरमाया तनसंग संत तो ये तनसंग प्राण सदगुरु ज्ञान जाने संत देवा देव संत ये संत संत कथारा संत प्रेमादे दीजे देवा संत कर संतो मार संतो लगनी और इतना को कहती पामर जने रखाओ संत पापे संग रविदास ने जो जाने सो जान संत ऐसे महापुरुष जिन्हें गुरु ने कहा ना दयाल पुरुष में माना कि वो दयालु कृपालु परमात्मा का रूप ही हो जाए इस सबरे राज्य बना दे उस महापुरुष के जो परमात्मा ही चरण को संत को माता कोई नहीं था संत राम हरे को कह कबीर में तो रुपया जाता नाम देखो मेरे राम आए तो संत का संत तेरे नानक साध पंक्ति करा भाई जैसे जीवन में परमात्मा का नाम बसा हो गया गुरु प्यारी सत्संग जी मेरे चरणा में गुरु भरसा महाराज का फरमान है मैं चरणा में मत्था टेकने का बहुत बड़ा पुण्य है काम तो नगर को भया मेरे साधु खंडल खंडा है वो ने तेरे पर पाया मन हवे खंडल मंडा है पर साधु जी पर बड़ा है पर लो जीवन में से काम तो दो अहंकार है काम भी भया है क्रोध भी भया है देर रात कहते मेरे सामने तो देख रहे हो कई लोग अपने जिंदगी नहीं पता नहीं अपने परिवार नहीं पता नहीं अपने जीवन साथी नहीं पता नहीं शराबा कबाबा में चौथाइयां पाइया सुंदर सुंदर स्त्रियां की संगत में सब कुछ लाए बैठे थे उन्होंने दिमाग तो काम नहीं मारे और क्रोध कई लोग जीवन में क्रोध है एक क्रोधन क्रोध जेड़ा जिथे क्रोध होएगा ओदे च दया कदे नहीं आउंदी और जेड़े विच दया नहीं आउंदी ओ धार्मिक नहीं हो सकदा क्योंकि दया धर्म का मूल है पाप मूल अभिमान इसलिए जिथे क्रोध होएगा ओथे भी गुरु प्यारी सत्संग है जी ओथे बाणी दा जेड़ा असर जदों समझे कि क्रोध रही है उस वेले समझो कि बाणी दा बाणी दी बख्शिश हो रही है सज्जन दी है काम करो तो नगर में पहिया बाकी दो बहुत कार आदि ये दूर के में होए ये शरीर रूपी नगर दे विच काम करो दो बहुत कार आदि पहिया होए हैं आकड़ा करके तोड़ा है ये गुरु प्यारे सत्संग जी रावण बहुत आकड़ के तोड़ा सी और नाकेश बहुत आकड़ के तोड़ा सी बस बहुत आकड़ के तोड़ा सी ये नाल नाल होर आकड़ वाले भी बहुत सारे थे उन्होंने सच्चे पातशाह ने जो जो दर्शन किया तो जेड़ा जेड़ा अपने जीवन में अहंकार कर रहा है आओ सदगुरुदा जी जो कलेश है मेरे सबका सबना दे चरणा विच जेड़ा नमस्कार निवरता विच आकर समर्पित हो रहा है ते गुरु प्यारे सत्संग दे उत्ते शब्द गुण जेड़े पाणी शुरू हो जांदे तो काम करो तो नगर को भया के साथ खंडल खंडल गुरु जी कहते हैं संतान ने मेरे काम करो लोग अहंकार जीवन में मेरे साधु खंडल खंडल
पूर्व लिखे ढेर पर गिर पाया पर तू ऐसा महापुरुष दुनिया बैठा होया जो ब्राह्मण सोए पिंडे जो को जैसो भाव है फिर अपने खोज करेगा वो जो कुछ दिमाग रुकाम के चलो सारा कुछ अपने अंदर सारा कुछ संभव है। और फिर साधु खंडल खंडा है पूर्व ले करके को पाया मन हमें मंडल मंडा है का साधु नगरी पर बड़ा है का डलो कुछ ही कहने संतान को मतना का भी बहुत बड़ा पद है। और फिर क्या का साधु नगरी पर बड़ा है का डलो पर बड़ा है फिर डलो बाणी का सदका है संगत करनी दुनिया सिखा रहे सबको सिखा रहे हैं इस करके पंजाब के विच नाम दे रसिया सब महापुरुषों का सम्मान संपर्क कर रहे हैं। गुरु प्यारे साथ सके जी तो सदगुरु रविदास महाराज जी ने यहां सात संगत में दिना तेरे संत की संगत में होगी। गुरु रविदास जी ने हमारे गुरु ग्रंथ साहिब विच दर्ज है सात संगत बिना भाव नहीं उपजे परमात्मा के चरणों विच पैर नहीं होए। जिन्नी देर तक सबरा के चरणों में परमात्मा के चरणों में प्रेम नहीं जीवन सात संगत बिना भाव नहीं उपजे आप भक्त नहीं हो गए और उन्नी देर तक भक्ति भी नहीं होगी। आओ गुरु प्यारे सत संग जी अज बहुत सारिया संगत उन्हें स्वामी ब्रजेंद्र जी महाराज अज ग्रीस के गुरु प्यारे सत संग जी हम और ग्रीस दिया संगत कले कले इलाके में कले संगता तो चलिए घर घर में परंतु इन महाराज जी कोई टाइम नहीं है एक एक इलाके में सारिया सारिया संगता इकट्ठे होके कोई ने स्वामी ब्रजदास महाराज जी के चरण स्पर्श का मौका जेड़ा समय जेड़ा उन्होंने बनाया गया कि आज ये हमारा थोना ने इलाके के विच संगता कोई ने स्वामी ब्रजदास महाराज जी उन्होंने दर्शन करने वास्ते विशेष रूप से सत संगत जी आया ने। आओ सारिया संगता संत महापुरुषा परमात्मा का स्मरण करते रहे परमात्मा का नाम जपते रहे और बाकी संतान भी परमात्मा का नाम याद करते रहे। आओ सारिया संतान सारे सतनाम का नाम सारे महाराज जी के सिमरन के लिए आओ सारिया संतान सारे ने अपने रसना तो सतनाम सतनाम कहना किनके तक सतनाम कहना मैं तो तुम्हें थोड़ी बार बाकी कहा के हम करना और होश शुद्ध करना है इसी कहते जातमान सतनाम तेरा काम है बाकी होता कई कुछ तो जो कुछ ऐसे करते हैं तो बहुत कुछ पीछे से सर में बहुत सारा है कुकर है कुत्ता सुपर है सुअर गधा है गधा कुकर है सुपर है गधा है काक है बहुबा और सर में पूरा सारा है इन्हें दे सामान खड़े मेरे बुरक और बुरक का जीवन इस बंदा के लिए हमारे पूरे समय से लगे हैं आओ गुरु प्यारे सासु के जी सतनाम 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 Oh,
काम सगुरो आसमान की अगर कोई बाणी ने शब्द पढ़ी जैसे गुरु रविदास जी ने सारी दुनिया को यह याद कराया कि अकाल पुर खातर जामी ने करना की दौड़ ना फादर खुशी प्राप्त कह रविदास सुनो ने संतो हो हर जीव पे कह रविदास सुनो ने संतो हर जीव पे सब ऐसा है ते उस महान सदगुरु जी की रचना को कारण कीती हुई बाणी है तेरे वो बाणी है जिन सदगुरु नानक देव महाराज जी बड़े प्यार ना सुनते सी और मदाना ने सदगुरु रविदास जी के शब्द याद कीते हुए सन कंठा से कीते हुए सन ते सदगुरु नानक देव महाराज जी ने समाया करदा सी और गुरु नानक देव महाराज जी इन्हां दे शब्दां नूं सुनदे हुए मशहूर अपने कोई प्रमाणी राधी याद कराने में कोई छोटी समायता होए कोई बड़ी समायता होए जिस मार जिस माती होए देखा परमात्मा का नाम जब लेगा तो महान होगा ये अपने सारे काम कर रहा है कुछ ही कहने दे परमात्मा ना सिर्फ जीवन में इतने ही करनार इतना कथा पावे सुपाच को समान जेरू परमात्मा का नाम तेरे लिए रखा परमात्मा के नाम की कथा नहीं करी रखी और सुनने दे के चंडाल है घर के अंदर सरनाम और दूसरे पासे ब्राह्मण प्यास शुरू और खत्री डोम चंडाल मलेश में सोए कोई कहते ब्राह्मण होए प्यास हो में डोम होए चंडाल होए मलेश हो और भी कई किसे कुदरी जाति में तो होए होए पुनीत भगवंत भजंगे आप तार तारे प्रभु आप भी तर जाना माता पिता दिया एक ही कुलाम भी तार लेना पिता दिया एक ही कुलाम और माता दिया एक ही कुलाम वो थान जिते ऐसा महापुरुष ध्यान रख लो थान भी पान हो जाता है वो पिंड भी पान हो जाता है वो माता पिता भी पान हो जाते हैं वो और प्रसिद्ध कर वाले भी पान हो जाते हैं ਉਹਦੇ ਨਾਲ ਮਿਲਣ ਵਾਲੇ ਵਿਚਰਣ ਵਾਲੇ ਵੀ ਤਨ ਹੋ ਜਾਂਦੇ ਤਨ ਸੁਗਾਓ ਤਨ ਸੁਢਾਓ ਤਨ ਤੇ ਕੁਟਮ ਸਭ ਹੋਏ ਤੇ ਪਿਆ ਸਾਰਾ ਤਨੇ ਆਲਾ ਸੋਇਆ ਮਨ ਡਾਲ ਵੀ ਖੋਏ ਜਿਹਨੇ ਪਰਮਾਤਮਾ ਦੇ ਨਾਮ ਦੇ ਰਸੇ ਵਿੱਚ ਤਨ ਲਗਨ ਹੋ ਗਿਆ ਤੇ ਦੁਨੀਆ ਦੇ ਵਿਸ਼ੇ ਜਿਹੜੇ ਨੇ ਪਰੇ ਸੀ ਦੁਨੀਆ ਦੇ ਰਸ ਜਿਹੜੇ ਨੇ ਉਸਦੇ ਜੀਵਨ ਵਿੱਚ ਪਰਦੇ ਤੋਂ ਸੂਰ ਸ਼ਕਤ ਪਰ ਵਾਲਾ ਧਰਤ ਬਰਾਬਰ ਕੋਨ ਕੋਏ ਜਿਸ ਕਹਿੰਦੇ ਦੁਨੀਆ ਦੇ ਉੱਤੇ ਪੜਿਆ ਹੋਇਆ ਸਭ ਤੋਂ ਵੱਡਾ ਪੜਿਆ ਵੀ ਉਹਦੇ ਬਰਾਬਰ ਨਹੀਂ ਸੁਰਮਾ ਵੀ ਉਹਦੇ ਬਰਾਬਰ ਨਹੀਂ ਛਤਰਪਤੀ ਬਾਦਸ਼ਾਹ ਵੀ ਉਸਦੇ ਬਰਾਬਰ ਨਹੀਂ ਪਰਮਾਤਮਾ ਦੇ ਨਾਮ ਦੇ ਪ੍ਰਭਾਵ ਦੇ ਪੜਨੇ ਸੂਰਜ ਛਤਰਪਤ ਰਾਜਾ ਭਗਤ ਬਰਾਬਰ ਔਰ ਨਾ ਕੋਏ ਜੈਸੇ ਪੁਰਾਣ ਪਤ ਰਹੇ ਜਲ ਸਮੀਤ ਪਰ ਰਵਿਦਾਸ ਜਨਮੇ ਜਾ ਤੇ ਗੁਰੂ ਜੀ ਫਰਮਾਉਂਦੇ ਹੋਏ ਮਹਾਪੁਰਸ਼ ਨੇ ਲੈ ਕਿਦਾ ਸਭ ਨੂੰ ਰਾਜ ਦੀ ਦੁਨੀਆ ਤੇ ਆਏ ਸਭ ਨੂੰ ਨਾਨਕ ਦੇਵ ਇਸ ਦੁਨੀਆ ਤੇ ਆਏ ਇਸ ਦੁਨੀਆ ਵਿੱਚ ਰਹਿੰਦੇ ਹੋਏ ਲੈਤ ਜੀਵਨ ਬਤੀਤ ਕਰਕੇ ਸਾਥ ਸੰਗਤ ਦੇ ਦੁਨੀਆ ਤੇ ਰਹੇ ਜੂ ਕਮਲ ਦੇ ਫਲ ਮੈਂ ਪਾਣੀ ਤੋਂ ਦੁਨੀਆ ਦੇ ਬੜਾ ਕਿਉਂਕਿ ਅਸਲ ਸੁਭਾਵਕ ਹੀ ਐਸਾ ਹੋ ਜਦੋਂ ਗੁਰੂ ਰਾਜ ਜੀ ਦੀ ਪੂਜਾ ਹੋਣ ਲੱਗੀ ਗੁਰੂ ਰਾਜ ਜੀ ਦੇ ਸਾਹਮਣੇ ਭੇਟਾਂ ਹੋਣ ਲੱਗੀਆਂ ਚਤੌੜ ਜੀ ਨਾਲ ਜਦੋਂ ਆਏ ਤਾਂ ਸਾਰੇ ਦਿਨ ਗੁਰੂ ਰਾਜ ਜੀ ਦੇ ਚਰਨਾਂ ਵਿੱਚ ਰੱਖ ਕੇ ਚਲੀ ਗਈ ਤੇ ਬਹੁਤ ਸਾਰੀ ਪਰੇਸ਼ਾਨੀ ਖੜੀ ਹੋ ਗਈ ਗੁਰੂ ਪਿਆਰੀ ਸਤਸੰਗ ਦੀ ਜਗ੍ਹਾ ਜਗ੍ਹਾ ਗੁਰੂ ਰਾਜ ਜੀ ਦੇ ਸੰਬੰਧ ਵਿੱਚ ਵਿਰੋਧ ਹੋਣ ਲੱਗਾ ਔਰ ਰਾਜਿਆਂ ਨੂੰ ਡਰਾਉਣ ਤੋਂ ਰੁਕਾਉਣ ਲੱਗੇ ਕਿ ਤੁਸੀਂ ਕਿ ਕੋਈ ਤੁਹਾਡੇ ਜਿਹੜਾ ਤੁਹਾਡਾ ਰਾਜ ਜਿਹੜਾ ਬਰਬਾਦ ਹੋ ਜਾਏਗਾ ਤੁਸੀਂ ਤੁਹਾਡੇ ਰਾਜ ਵਿੱਚ ਇੱਕ ਸ਼ੂਦਰ ਜਿਹੜਾ ਇਸ ਤਰ੍ਹਾਂ ਪਰਮਾਤਮਾ ਦੀ ਭਗਤੀ ਕਰਦਾ ਇਸ ਤਰ੍ਹਾਂ ਵਿੱਚ ਰਹਿ ਉਸ ਭਗਤੀ ਦੇ ਪ੍ਰਭਾਵ ਨੇ ਜੋ ਸਾਰੇ ਐਸਾ ਹੋਇਆ ਕਿ ਸੱਚ ਦੇ ਅੱਗੇ ਹਮੇਸ਼ਾ ਝੁਕਣਾ ਹੀ ਪੈਂਦਾ ਜਿੱਥੇ ਸੱਚ ਹੋਏਗਾ ਉੱਥੇ ਹਰ ਨਾਮ ਦੀ ਝੁਕ ਰਹਿੰਦਾ ਹੈ ਤੇ ਗੁਰੂ ਰਵਿਦਾਸ ਜੀ ਦੇ ਬੜੇ ਬੜੇ ਵਿਦਵਾਨ ਸੀ ਜਿਹੜੇ ਕਲਾਕੀਆਂ ਪਹਿਲਾਂ ਬੇਮਾਨੀਆਂ ਨਾਲ ਗੁਰੂ ਰਵਿਦਾਸ ਜੀ ਦਾ ਵਿਰੋਧ
सचखंड गल्ला दे महापुरुषों ने काम किया। गुरु रात की बाणी का 1300 साल तो सब लोग पढ़ रहे हैं, 1400 साल तो दुनिया को गुस्सा मंगाया था, ध्यान कर दिया है कथा सुने टकसाला में बाणी के पाठ सुने ने निरंतर बोल पाए जाते ने किसी ने सोचा कि वो महापुरुष जिसकी बाणी इतना समान जिन्हों की बाणी को बाणी शरीर भी दस दी होगी। गुरु प्यारी सास ने भी बाणी अत श्री नाम देव जी की, बाणी अत नाम देव जी की, बाणी श्री सहन जी होगी, बाणी श्री कबीर जी होगी। गुरु गलसा महाराज की पवित्र बाणी में जिन्हें इन्हें बड़े बड़े प्यारे प्यारे समान देखे का महापुरुषों को निवाजा है सच दे प्रथा है। तो गुरु प्यारे शासन में जी जेले रास्ते दे ते चलना सरुना नाने ते मारे जेले रास्ते दे चलना यही रास्ता सारे दुनिया ने दिया नहीं बाणी गुरु गलसा में जाए ते गुरु प्यारे शासन में जी मकसद बस बहुत सारा विरोध होता ही है वो विरोध क्योंकि सच का हमेशा इस दुनिया के ते विरोध होता आया। ते आओ सतगुरु रविदास महाराज जी आज तक कुछ तबीयत हालत हो गई पारदा से निधान बन गया बाबा साहब बिरकल ओ पूर्व शक्तियां बैठी अकालपुर खंभाजा जी दे पासे इस धरती दे उते आए जेड़ा कदे भी कम होया सी गुरु प्यारी सत्संग जी तुहाडे अधिकार दे वे जो सौरा ने गुरु ग्रंथ साहिब की पवित्र बाणी विच दर्शाए सी जो सतगुरु ग्रंथ साहिब महाराज की पवित्र बाणी विच पढ़न नु मिले ते ओ तुहानू सारी दुनिया समझांदा भी रहा समझांदा भी रहा उहनां ते तुहानू ने भी प्रेरणा करदा रहा। और गुरु प्यारे सत्संग जी फिर तुहानू जिंदगी दे तुहानू पता सी ये समाज विच इस तरह की गल नहीं हो सकदी इहनां गरीबां नू कदे अच्छा जीवन नहीं मिल सकदा ਇਹ ਕਰੀ ਸੰਤਤਤਾ ਨਹੀਂ ਕਰ ਸਕਣਗੇ ਇਹ ਕਰੀ ਪਰਮਾਤਮਾ ਦੀ ਪੂਜਾ ਸੰਤਤਤਾ ਨਹੀਂ ਕਰ ਸਕਣਗੇ ਇਹ ਕਰੀ ਪਰਮਾਤਮਾ ਦੇ ਚਰਨਾਂ ਵਿੱਚ ਪਿਆਰ ਨਾਲ ਜੁੜ ਕੇ ਨਹੀਂ ਬੈਠ ਸਕਣਗੇ ਇਹਨਾਂ ਦੇ ਉੱਤੇ ਬਹੁਤ ਸਾਰੀਆਂ ਪੱਤੀਆਂ ਪਾਣੀਆਂ ਇਸ ਕਰਕੇ ਸੰਵਿਧਾਨ ਲੈ ਕੇ ਚਲੇ ਗਏ ਕਿ ਆਪ ਤੁਹਾਨੂੰ ਰਹਿਣ ਲਈ ਮੈਂ ਦਿੱਤ ਰਿਹਾ ਕਿ ਕੋਈ ਵੀ ਆਦਮੀ ਕਿਸੇ ਵੀ ਘਰ ਨੂੰ ਆਪਣਾ ਸੱਜਾ ਦੇ ਤੇ ਮੈਂ ਰੋਏ ਨਹੀਂ ਇਹ ਦੋ ਪਿਆਰੇ ਸਾਸਕ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਬਾਣੀ ਵਿੱਚ ਇੱਕ ਬਹੁਤ ਵਧੀਆ ਕੰਮ ਜਿਹੜਾ ਸਾਰਿਆਂ ਨੂੰ ਪ੍ਰਵਾਨ ਹੋਏਗਾ ਸਰਬ ਧਰਮ ਹੈ ਸ੍ਰੇਸ਼ਟ ਧਰਮ ਹਰ ਕੋ ਨਾਮ ਜਪ ਨਿਰਮ ਸਭਨਾਂ ਨੂੰ ਪ੍ਰਸ਼ਨ ਕੀਤਾ ਕੌਣ ਕਰਨ ਵਿਦਿਆ ਕੋ ਕੈਸੀ ਧਰਮ ਕੌਣ ਗੁਰੂ ਕਰੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ